हाँ जी भाई जी, सत श्री अकाल सारिआं नूं, प्यार भरी सत श्री अकाल। पंजाब, पंजाबी ते पंजाबीयत नूं प्यार करन वाले मेरे रब वर्गे सरोते, जिहड़े मेरे लिखे गीतां नूं, मेरे गाए गीतां नूं बहुत प्यार करदे हो, बहुत बहुत धन्नवाद। आपां बब्बू खेड़ा जी, बब्बू खेड़ा जी धन्नवाद जी, तुहानू मुबारकां तुहाडे मेले दीआं। गुरतेज सरां जी बहुत बहुत धन्नवाद तुहाडा। जुड़ जाओ मेरे भरा, आपां अज गल्लां बड़ियां जरूरी करनियां ने, कुछ गायकी ते गीतकारी दे विशे ते गल्लां ने। सुखदेव सिंह जी सत श्री अकाल, बाई जी सत श्री अकाल, बहुत धन्नवाद। मैनू पता है टाइम बड़ा मैं कसूता जिहा रख्या, सारिआं दे कम्मां कारां दे टाइम ने इस टाइम, पर लाइव होना बड़ा जरूरी सी। कल दी रात दी पोस्ट पाई सीगी कि आपां लाइव होवांगे। ये गल तुहानू भली भां पता है कि साडे माणयोग सरदार भगवंत सिंह जी, मान मुख्यमंत्री पंजाब, एक खुद कलाकारी दी दुनिया दे विच्चों उन्होंने अपना जिहड़ा सफर शुरू किया, ते अज जो मुख्यमंत्री दी कुर्सी ते विराजमान ने, उन्होंने एक पोस्ट पाई है कि जिहड़े गीत ने वो गीत हिंसा वाले, नशियां नूं प्रमोट करन वाले, गन कल्चर नूं प्रमोट करन वाले अश्लील नहीं होने चाहिए। कलाकार भरावां नूं, गीतकार भरावां नूं, गायक भरावां नूं उन्होंने बेनती की है। मैं समझदा बड़ा वड्डा और बहुत अच्छा उपराला साडे मुख्यमंत्री साहब का, मैं उन्हां नूं वधाई भी देनी चाहुंना ते नाल दी नाल एक सलाह भी देनी चाहुंना कि मुख्यमंत्री साहब ये काम जिहड़ा करन वास्ते सिर्फ एक हफ्ता चाहिदा है। कोई गीत अश्लील नहीं आऊगा, कोई गीत हिंसा वाला नहीं आ सकदा, कोई गल कल्चर नूं प्रमोट नहीं कर सकदा, जे नीयत साफ है तां चंगा हुंदा। सब तो पहला साडे कल्चर मिनिस्टर, साडे सभ्याचारक मंत्री जां मुख्यमंत्री साहब खुद, एक जे सारे नहीं तां कुछ उगे कलाकारां दी मीटिंग लैंदे, बड़ा चंगा हुंदा, बहुत सलाहां मिलदियां। पर शायद मुख्यमंत्री साहब खुद कलाकारी की दुनिया चों गए है, वो इस गल नूं भली भांत वैसे समझदी ही है, तां ना शायद ये मीटिंग लई होवे। मैं समझदा चंगा हुंदा ये कलाकार जिहड़े मैं अक्सर कहना हुंदा 95% दब्बे कुचले लोग, गरीबी दी रेखा तो हेठां दी जिंदगी बसर कर रहे लोग गीतकार गायक ने। 2.5 साल होण नूं आ गए इन्हां नूं वेले बैठिआं नूं, सब तो पहला इन्हां बारे कुछ सोचिआ हुंदा, इन्हां दी इमदाद बारे कुछ सोचिआ हुंदा। मैं याद कराउणा चाहुंना कि कैप्टन अमरिंदर सिंह साबका मुख्यमंत्री पंजाब, उन्होंने भी ये मुहिम विढ़ी सी, जिहड़ी मुहिम साडे कलाकार लोग बड़े हुंगारे दे रूप दे विच अपने मनो इनू पॉजिटिव लैके उन्हां दे नाल खड़े, किवें सारे जिलियां दे SSP DSP साहिबान साहिबाना ने कलाकारां नूं बुला के
सैल्फियां खिंच के सरकार नू रिपोर्ट कर दिती कि असी मैसेज ला दिता है, अज तो बाद कोई गन कल्चर वाला, कोई हिंसा वाला जां अश्लील गाना मार्केट विच नहीं आएगा। उन्हां दिनां दरम्यान माणयोग सरदार नवजोत सिंह जी सिद्धू, साबका कल्चर मिनिस्टर सभ्याचारक मंत्री पंजाब, उन्हां नूं मिल के भी मैं ये गल कही सी कि मंत्री साहब ये सिर्फ एक हफ्ते का कम है, बशर्ते कि नीयत साफ होवे। कहिंदे किवें हो सकदा है, उन्हां नूं एक छोटा जिहा नुक्ता दित्ता सीगा, ਉਹ ਇਸ ਵਾਅਦੇ ਨਾਲ ਮੀਟਿੰਗ ਨੂੰ ਖਤਮ ਕਰ ਗਏ ਕਿ ਮੈਂ ਮਹਾਰਾਜਾ ਸਾਹਿਬ ਨਾਲ ਗੱਲ ਕਰਾਂਗਾ। ਅੱਜ ਤੱਕ ਗੱਲ ਨਹੀਂ ਹੋਈ, ਕੋਈ ਜਵਾਬ ਨਹੀਂ ਆਇਆ। ਮੈਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਦਾਅਵਾ ਕਰਦਾ ਫਿਰ ਦੁਬਾਰਾ ਕਿ ਇੱਕ ਹਫ਼ਤੇ ਦਾ ਕੰਮ ਹੈ, ਸਿਰਫ ਇੱਕ ਵੀ ਗੀਤ ਮਾਰਕੀਟ ਵਿੱਚ ਅਸ਼ਲੀਲ ਜਾਂ ਹਿੰਸਾ ਪੂਰਵਕ, ਹਿੰਸਾ ਨੂੰ ਉਤਸ਼ਾਹ ਕਰਨ ਵਾਲਾ ਜਾਂ ਗੈਂਗਸਟਰ ਕਲਚਰ ਨੂੰ ਉਤਸ਼ਾਹ ਕਰਨ ਵਾਲਾ ਜਾਂ ਗਨ ਕਲਚਰ ਨੂੰ ਉਤਸ਼ਾਹ ਕਰਨ ਵਾਲਾ ਮਾਰਕੀਟ 'ਚ ਨਹੀਂ ਆਵੇਗਾ। ਇੱਕ ਮੀਟਿੰਗ ਦੇ ਦਿਓ, ਕੁਝ ਨੁਕਤੇ ਨੇ ਉਹਨਾਂ 'ਤੇ ਵਿਚਾਰ ਹੋਣਾ ਚਾਹੀਦਾ, ਮੈਂ ਉਹ ਪਬਲਿਕਲੀ ਨਹੀਂ ਕਰ ਸਕਦਾ। ਤੁਹਾਡਾ ਸੱਭਿਆਚਾਰਕ ਮੰਤਰੀ ਮੀਟਿੰਗ ਦੇ ਦੇਵੇ, ਕੋਈ ਵੀ ਤੁਹਾਡਾ ਨੁਮਾਇੰਦਾ ਮੀਟਿੰਗ ਦੇਵੇ, ਮੈਨੂੰ ਕੋਈ ਚਾਹ ਨਹੀਂ, ਮੈਂ ਮੁੱਖ ਮੰਤਰੀ ਸਾਹਿਬ ਨੂੰ ਹੀ ਜ਼ਰੂਰ ਮਿਲਾਂ। ਜਿੱਥੋਂ ਤੱਕ ਅਸ਼ਲੀਲ ਗੀਤਾਂ ਦੀ ਗੱਲ ਹੈ, ਅਸ਼ਲੀਲਤਾ, ਲੱਚਰਤਾ ਅਤੇ ਰੋਮਾਂਸ, ਇਹ ਤਿੰਨੇ ਸ਼ਬਦ ਅਲੱਗ ਅਲੱਗ ਨੇ, ਤਿੰਨਾਂ ਦੀ ਡੈਫੀਨੇਸ਼ਨ ਅਲੱਗ ਅਲੱਗ ਹੈ। ਜਿੱਥੋਂ ਤੱਕ ਮੈਂ ਸਮਝਦਾ, ਇਹ ਗਨ ਕਲਚਰ ਹਿੰਸਾ ਨੂੰ ਭੜਕਾਉਣ ਵਾਲੇ ਗੀਤ 95% ਉਹਦੇ ਵਿੱਚ ਯੋਗਦਾਨ ਇਕੱਲੇ ਵੀਡੀਓ ਦਾ ਹੁੰਦਾ, ਵਿਜ਼ੂਅਲ ਦਾ ਹੁੰਦਾ, ਫਿਲਮਾਂਕਣ ਦਾ ਹੁੰਦਾ। ਜੇ ਫਿਲਮਾਂਕਣ ਦਾ ਯੋਗਦਾਨ ਨਾ ਹੋਵੇ ਤਾਂ ਪੁਰਾਣੇ ਗੀਤ ਨੋਟ ਜਿਨ੍ਹਾਂ ਵਿੱਚ ਗੀਤ ਆਏ ਚੱਲ ਸੱਥ ਵਿੱਚ ਚੱਲ ਵਿਖਾਵਾਂ ਨਹੀਂ ਤੇਰਾ ਵੱਢਿਆ ਯਾਰ ਪਿਆ, ਮੁਹੰਮਦ ਸਦੀਕ ਸਾਹਿਬ ਦਾ ਸੁੱਚਾ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲਾ, ਤੇਲੂ ਰਾਮ ਦੀ ਹੱਟੀ ਦਾ ਜਰਦਾ ਮੋਗੀ, ਫੀਮ ਡੱਬੀ 'ਚੋਂ ਯਾਰੋ ਜਾਂ ਵਗੈਰਾ ਵਗੈਰਾ ਬਹੁਤ ਗੀਤ ਨੇ ਜਿਨ੍ਹਾਂ ਬਾਰੇ ਮੈਂ ਦੱਸ ਸਕਦਾ। ਨਹੀਂ ਸੀ ਹੋਇਆ, ਇਸ ਕਰਕੇ ਉਹ ਗੀਤ ਅੱਜ ਵੀ ਸਟੇਜਾਂ 'ਤੇ ਚੱਲਦੇ ਆ। ਉਹਨਾਂ ਨੇ ਕੋਈ ਹਿੰਸਾ ਦੇ ਵਿੱਚ, ਕੋਈ ਨਸ਼ਿਆਂ ਦੇ ਵਿੱਚ ਜਾਂ ਗੈਂਗਸਟਰ ਕਲਚਰ ਦੇ ਵਿੱਚ ਜਾਂ ਗਨ ਕਲਚਰ ਦੇ ਵਿੱਚ ਕੋਈ ਯੋਗਦਾਨ ਪਾਇਆ? ਮੈਂ ਸਮਝਦਾ ਕਿ ਜਿੱਥੋਂ ਤੱਕ ਨਸ਼ਿਆਂ ਦਾ ਦੌਰ ਹੈ ਪੰਜਾਬ ਦੇ ਵਿੱਚ, ਬੜਾ ਘਟੀਆ ਅਤੇ ਬੜਾ ਮਾਰੂ ਸਿੱਧ ਹੋ ਰਿਹਾ, ਲੋੜ ਹੈ ਇਹਨੂੰ ਠੱਲ ਪਾਉਣ ਦੀ। ਜੇ ਇਕੱਲੇ ਗਾਇਕ ਇਸ ਪਾਸੇ ਯੋਗਦਾਨ ਪਾ ਰਹੇ ਆ ਤਾਂ ਗਾਇਕਾਂ ਨੂੰ ਜ਼ਰੂਰ ਚਾਹੀਦਾ ਕਿ ਅਸੀਂ ਇਸ ਤੋਂ ਗੁਰੇਜ਼ ਕਰੀਏ, ਕਰਨਾ ਬਣਦਾ। ਦੂਜੇ ਪਾਸੇ ਮੈਂ ਸਮਝਦਾ ਚੰਗਾ ਹੁੰਦਾ ਜੇ ਤੁਸੀਂ ਸਭ ਤੋਂ ਪਹਿਲਾਂ ਜਿਹੜੀ ਮੈਂ ਮੀਟਿੰਗ ਲੈਣ ਦੀ ਗੱਲ ਕਰਦਾ ਉਹਦੇ ਵਿੱਚ ਤੁਹਾਨੂੰ ਕੁਝ ਸੁਝਾਅ ਦਿੱਤੇ ਜਾਂਦੇ, ਕੁਝ ਬਹੁਤ ਅੱਛੇ ਗੀਤ ਲਿਖੇ ਜਾਂਦੇ ਆ ਮਾਪਿਆਂ ਦੇ ਸੰਬੰਧ 'ਚ, ਸਾਡੇ ਕਲਚਰ ਦੇ ਸੰਬੰਧ 'ਚ, ਸਾਡੇ ਜਵਾਨੀ ਦੇ ਸੰਬੰਧ 'ਚ, ਨਸ਼ਿਆਂ ਨੂੰ ਠੱਲ ਪਾਉਣ ਦੇ ਸੰਬੰਧ 'ਚ। ਕੀ ਸਰਕਾਰ ਉਹਨਾਂ ਲੋਕਾਂ ਨੂੰ ਕੁਛ ਪ੍ਰਮੋਟ ਕਰਦੀ ਹੈ? ਸਰਕਾਰ ਉਹਨਾਂ ਦੀ ਪਿੱਠ 'ਤੇ ਖੜਦੀ ਹੈ? ਬਿਲਕੁਲ ਵੀ ਨਹੀਂ। 10 ਸਾਲ ਪਹਿਲਾਂ ਗੀਤ ਗਾਇਆ ਸੀ ਜਾਗੋ, ਮੇਰੀ ਮਿਹਨਤ ਨਿਮਾਣੇ ਦੀ,
ਮਾਵਾਂ ਦੇ ਹੀਰਿਓ, ਭੈਣਾਂ ਦੇ ਵੀਰਿਓ, ਜਵਾਨੀ ਗਲਜੂ ਮਿੱਟੀ ਵਿੱਚ, ਰਲਜੂ ਨਸ਼ੇ ਤਿਆਗੋ। ਜਦੋਂ ਦੂਰਦਰਸ਼ਨ 'ਤੇ ਲਾਇਆ, ਚੋਟੀ ਦੇ ਜਰਨਲਿਸਟ ਕੋਈ ਗਿਣਤੀ ਨਹੀਂ ਜਿਨ੍ਹਾਂ ਨੇ ਐਪਰੀਸ਼ੀਏਟ ਕੀਤਾ, ਪਰ ਸਿਰਫ ਐਪਰੀਸ਼ੀਏਟ ਹੀ ਰਿਹਾ ਗੀਤ ਉਹ। ਇੱਕ ਗੀਤ ਰਿਕਾਰਡ ਕਰਨ 'ਤੇ, ਇੱਕ ਗੀਤ ਨੂੰ ਮਾਰਕੀਟ ਵਿੱਚ ਲੈ ਕੇ ਆਉਣ 'ਤੇ ਕਿੰਨਾ ਖਰਚਾ ਹੁੰਦਾ, ਮੁੱਖ ਮੰਤਰੀ ਸਾਹਿਬ ਭਲੀ ਭਾਂਤ ਜਾਣੂ ਨੇ। ਚੰਗਾ ਹੋਵੇ, ਕੁਛ ਚੰਗਾ ਲਿਖਣ ਵਾਲਿਆਂ ਨੂੰ, ਚੰਗਾ ਗਾਉਣ ਵਾਲਿਆਂ ਨੂੰ, ਚੰਗਾ ਸੰਗੀਤ ਦੇਣ ਵਾਲਿਆਂ ਨੂੰ, ਚੰਗਾ ਗੀਤ ਫਿਲਮਾਉਣ ਵਾਲਿਆਂ ਨੂੰ, ਚੰਗੀਆਂ ਕੰਪਨੀਆਂ ਨੂੰ ਜਿਹੜੀਆਂ ਅੱਛੇ ਗੀਤ ਪ੍ਰਮੋਟ ਕਰਦੀਆਂ ਨੇ, ਇੱਕ ਵਾਜਬ ਇਨਾਮ ਰੱਖਿਆ ਜਾਵੇ। ਹਰ 3 ਮਹੀਨੇ ਬਾਅਦ ਜਾਂ ਹਰ, ਮੈਂ ਕਹਿੰਦਾ ਹਰ ਮਹੀਨੇ ਵੀ ਹੋਵੇ ਤਾਂ ਕੀ ਦਿੱਕਤ ਹੈ, ਹੋਣਾ ਚਾਹੀਦਾ। ਤਾਂ ਚੰਗੇ ਗੀਤ ਪ੍ਰਮੋਟ ਹੋਣਗੇ, ਮਾੜੇ ਗੀਤਾਂ ਨੂੰ ਉਹ ਲੋਕ ਆਪੇ ਬੰਦ ਕਰਨਗੇ। ਨਸ਼ਾ ਕਿਵੇਂ ਆਇਆ, ਜ਼ਮੀਨਾਂ ਦੇ ਭਾਅ ਅਸਮਾਨੀ ਚੜ੍ਹ ਗਏ, ਕਦੋਂ ਚੜ੍ਹੇ, ਕੌਣ ਜ਼ਿੰਮੇਵਾਰ ਹੈ ਇਹਦੇ ਲਈ? ਸਾਡੇ ਬਜ਼ੁਰਗ ਮਾਪੇ ਘਰਾਂ 'ਚ ਬਿਠਾ ਦਿੱਤੇ ਚਾਬੀਆਂ, ਮੁੱਛ ਫੁੱਟ ਗੱਭਰੂਆਂ ਦੇ ਹੱਥ 'ਚ ਆ ਗਈਆਂ, ਘਰ ਦੀ ਲਾਣੇਦਾਰੀ ਫਿਰਨੀਆਂ ਅਤੇ ਕੋਠੀਆਂ ਵੱਡੀਆਂ ਗੱਡੀਆਂ, ਨਸ਼ਾ ਪ੍ਰਮੋਟ ਹੋਇਆ, ਗਲਤ ਪਾਸੇ ਪੈ ਗਏ ਉਹ ਲੋਕ। ਅਜੇ ਯੰਗਸਟਰ ਸਨ, ਟੀਨੇਜਰ ਸਨ, ਇਹਦੇ ਲਈ ਵੀ ਕਿਸੇ ਦਾ ਕਸੂਰ ਹੋਏਗਾ। ਜਿੱਥੋਂ ਤੱਕ ਗਨ ਕਲਚਰ ਦੀ ਗੱਲ ਹੈ, ਮੈਂ ਬੜੇ ਮੰਤਰੀ ਦੱਸ ਸਕਦਾ ਜਿਹੜੇ ਸਾਬਕਾ ਨੇ ਜਾਂ ਮੌਜੂਦਾ ਨੇ, ਜਿਨ੍ਹਾਂ ਨੇ ਵਿਆਹਾਂ ਦੇ ਵਿੱਚ ਆਪ ਫਾਇਰ ਕੀਤੇ ਹੋਏ ਨੇ, ਆਪ ਹੁੱਲੜਬਾਜ਼ੀ ਕੀਤੀ ਹੋਈ ਹੈ। ਚੰਗਾ ਹੋਵੇ ਜੇ ਅੱਜ ਉਹ ਆਪ ਅੱਗੇ ਆ ਕੇ ਦੱਸਣ ਅਤੇ ਇਹਨਾਂ ਚੀਜ਼ਾਂ ਨੂੰ ਠੱਲ ਪਵੇ। ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ, ਕਲਾਕਾਰਾਂ ਦੀ ਕੀਤੀ ਗੱਲ ਬੱਚੇ ਘੰਟਿਆਂ ਦੇ ਵਿੱਚ ਐਕਸੈਪਟ ਕਰਦੇ ਆ, ਟੀਚਰ ਦਾ ਦੱਸਿਆ ਹੋਇਆ ਪਾਠ, ਦੱਸਿਆ ਹੋਇਆ ਸਬਕ ਹਫ਼ਤਿਆਂ ਬੱਧੀ ਯਾਦ ਨਹੀਂ ਕਰਦੇ, ਯਾਦ ਨਹੀਂ ਹੁੰਦਾ, ਪਰ ਗੀਤ ਸ਼ਾਮ ਨੂੰ ਆਇਆ ਸਵੇਰੇ ਯਾਦ ਹੋ ਜਾਂਦਾ। ਚੰਗਾ ਹੋਵੇ ਚੰਗੇ ਗੀਤਾਂ ਨੂੰ ਪ੍ਰਮੋਟ ਕਰਨ ਲਈ ਸਰਕਾਰ ਹੱਲਾਸ਼ੇਰੀ ਦੇਵੇ, ਸਰਕਾਰ ਸਾਡੇ ਪਿੱਠ 'ਤੇ ਖੜ੍ਹੇ, ਚੰਗੇ ਇਨਾਮ ਦੇਵੇ। ਜੇ ਕੋਈ ਵਧੀਆ ਗੀਤ ਰਿਕਾਰਡ ਕਰਦਾ, ਇੱਕ ਗਰੀਬ ਆਦਮੀ ਤੁਹਾਨੂੰ ਪਤਾ ਕਿੱਥੋਂ ਰਿਕਾਰਡ ਕਰਦਾ, ਕਿਵੇਂ ਉਹਦੀ ਵੀਡੀਓ ਬਣਾਉਂਦਾ, ਕਿਵੇਂ ਮਾਰਕੀਟ 'ਚ ਲੈ ਕੇ ਆਉਂਦਾ, ਜੇ ਉਹ ਬਹੁਤ ਚੰਗਾ ਗੀਤ ਹੈ ਤਾਂ ਸਰਕਾਰਾਂ ਨੂੰ ਚਾਹੀਦਾ, ਸਾਡੀਆਂ ਸਮਾਜਿਕ ਜਥੇਬੰਦੀਆਂ ਨੂੰ ਚਾਹੀਦਾ, ਸਾਡੇ ਕਲੱਬਾਂ ਨੂੰ ਚਾਹੀਦਾ, ਸਾਡੀਆਂ ਜਿਹੜੀਆਂ NGOs ਨੇ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਲੋਕਾਂ ਨੂੰ ਪ੍ਰਮੋਟ ਕਰਨ। ਇੱਕ ਮਾੜਾ ਸ਼ਬਦ, ਇੱਕ ਮਾੜਾ ਕਲਾਕਾਰ ਇੱਕ ਗੀਤ ਲੈ ਕੇ ਆਵੇ, ਉਸ ਗੀਤ ਨੂੰ ਸਾਰੇ ਥੂ ਥੂ ਕਰਨ ਦੇ ਬਹਾਨੇ ਪ੍ਰਮੋਟ ਕਰ ਦਿੰਦੇ ਆ। ਮੈਂ ਰਾਤ ਡਿਬੇਟ ਦੇਖ ਰਿਹਾ ਸੀ, ਇੱਕ ਕਲਾਕਾਰ ਦਾ 5 ਵਾਰ ਨਾਮ ਲਿਆ ਗਿਆ, ਕਰੋੜਾਂ ਬੰਦੇ ਦੇਖਦੇ ਆ, 5 ਨਾਲ ਉਹਨੂੰ ਗੁਣਾ ਕਰ ਲਓ ਕਿੰਨੀ ਵਾਰ ਉਸ ਬੰਦੇ ਦਾ ਨਾਮ ਪ੍ਰਮੋਟ ਹੋਇਆ। ਕਿਉਂ ਚੰਗੇ ਦਾ ਕਿਉਂ ਨਹੀਂ ਹੋਇਆ, ਹੋਣਾ ਚਾਹੀਦਾ। ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਮੋਢੇ ਨਾਲ ਮੋਢਾ ਲਾ ਕੇ ਜਿੱਥੇ ਕਹੋ, ਜਿਵੇਂ ਕਹੋ, ਉਵੇਂ ਕਰਨ ਨੂੰ ਤਿਆਰ ਹਾਂ। ਅੱਜ ਤੱਕ ਸੱਭਿਅਕ ਗਾਇਕੀ ਲਿਖੀ ਹੈ, ਅੱਜ ਤੱਕ ਸੱਭਿਅਕ ਗਾਇਆ, ਵਿਰਸੇ ਦੇ ਵਾਰਸ ਦੁਗਾਣਾ ਜੋੜੀ ਦਾ ਖਿਤਾਬ ਇਹਨਾਂ ਲੋਕਾਂ ਨੇ ਦਿੱਤਾ ਹੈ। ਜੇ ਸਾਨੂੰ ਇੱਥੋਂ ਰੋਟੀ ਨਹੀਂ ਮਿਲੇਗੀ ਤਾਂ ਸਾਨੂੰ ਵੀ ਕੁਝ ਐਵੇਂ ਦਾ ਕਰਨਾ ਹੀ ਪਵੇਗਾ, ਸਾਡੀ ਮਜਬੂਰੀ ਹੋਏਗੀ। ਕਿਉਂ ਨਾ ਹੋਵੇ ਤੁਸੀਂ ਚੰਗਾ ਗਾਉਣ ਵਾਲਿਆਂ ਦੀ ਬਾਂਹ ਫੜੋ, ਕਿਉਂ ਨਾ ਹੋਵੇ ਤੁਸੀਂ ਚੰਗਾ ਗਾਉਣ ਵਾਲਿਆਂ ਦੀ ਪਿੱਠ 'ਤੇ ਖੜੋ। ਕੋਈ ਸਕੀਮਾਂ ਰੱਖੇ ਹੋਣਗੇ ਤਾਂ ਹਰ ਬੰਦਾ ਚੰਗਾ ਕਰੇਗਾ। ਤੁਹਾਡੀ ਸਰਕਾਰ ਦੇ ਵਿੱਚ ਸਾਥ ਦੇਣ ਲਈ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਲਈ ਅਸੀਂ ਹਾਜ਼ਰ ਹਾਂ। ਜਦੋਂ ਮਰਜ਼ੀ ਜਿੱਥੇ ਵੀ ਆਵਾਜ਼ ਮਾਰੋਗੇ ਅਸੀਂ ਹਾਜ਼ਰ ਹਾਂ। ਧੰਨਵਾਦ ਜਿੰਨੇ ਵੀ ਵੀਰਾਂ ਨੇ ਇਸ ਪੋਸਟ ਨੂੰ ਸ਼ੇਅਰ ਕੀਤਾ, ਮੈਂ ਧੰਨਵਾਦ ਕਰਦਾ। ਜਿਨ੍ਹਾਂ ਨੇ ਨਹੀਂ ਕੀਤਾ ਸ਼ੇਅਰ ਕਰ ਦਿਓ, ਮੈਂ ਤੁਹਾਡੇ ਨਾਮ ਨਹੀਂ ਬੋਲ ਸਕਿਆ, ਆਪ ਸਾਰੇ ਇੱਕ ਦੂਜੇ ਦੇ ਨਾਮ ਪੜ੍ਹ ਰਹੇ ਨੇ, ਮੇਰੇ ਬੋਲਣ ਨਾਲ ਕੋਈ ਬਹੁਤਾ ਨਹੀਂ ਹੋਏਗਾ। ਮੈਂ ਤੁਹਾਡਾ ਧੰਨਵਾਦ ਕਰਦਾ, ਇਹ ਤੁਹਾਡੇ ਲਈ ਹੈ ਪੋਸਟ, ਇਹ ਲਾਈਵ ਮੇਰੇ ਇਕੱਲੇ ਲਈ ਨਹੀਂ, ਸਾਰੇ ਕਲਾਕਾਰਾਂ ਲਈ ਹੈ, ਸਾਡੀ ਸਰਕਾਰ ਲਈ ਹੈ, ਸਾਡੇ ਸੱਭਿਆਚਾਰ ਲਈ ਹੈ, ਸਾਡੇ, ਮੈਂ ਸਮਝਦਾ ਵੀ ਭਵਿੱਖ ਲਈ ਹੈ। ਕਿਸੇ ਵੀ ਸੱਭਿਅਤਾ ਦਾ, ਕਿਸੇ ਵੀ ਕੌਮ ਦਾ, ਕਿਸੇ ਵੀ ਦੇਸ਼ ਦਾ, ਕਿਸੇ ਸੂਬੇ ਦਾ, ਕਿਸੇ ਖਿੱਤੇ ਦਾ
जे भविख जानना हो ता कार्ल मार्क की गल याद कर लेनी चाहिए है, जिन्हें कहा कि मैं इस खिते के पंज गीत दे दौ, मैं इहदा भविख दस दूंगा। जे गीतां च भविख है, जे इस सभ्याचार दे विच भविख है, तो मुख्यमंत्री साहब तुसीं बजट बनाउण वाले हो, बजट पेश करन वाले हो, इस सभ्याचारक नीति बारे इहदी पॉलिसी बनाओ, इस सभ्याचार नूं प्रमोट करन वाले लोकां नूं, गायकां नूं, गीतकारां नूं, संगीतकारां नूं एक इन्हां दी कैटागरी बनाओ, इन्हां दी एक जमात बनाओ। मैं पिछली सरकार दे सभ्याचारक मंत्री जिहड़े मुख्यमंत्री बने चरणजीत सिंह चन्नी नूं भी एक बहुत वड्डी लिस्ट सौंप चुके हां कलाकारां दी, तकरीबन 125 बंदा जिहड़ा रिटायर हो चुके हैं और रोटी तो मुहताज है, उन्हां दी पेंशन की गल कर चुके हैं, इहदे ते गौर की जानी चाहिए है। असीं तुहाडे नाल हां, तुहाडा उपराला बहुत अच्छा है। मैं चाहुंदा सारे कलाकारां नूं वध चढ़ के मुख्यमंत्री साहब का साथ देना चाहिए, मुख्यमंत्री साहब एक मीटिंग बुलाउण, हाज़र हाँ ये असी जिथे भी कहण जदों भी कहण, चोणवें कलाकार सारिया बुला के सारे जिले के विचों एक मीटिंग लैन, वो बहुत सार्थिक सार्थिक रिजल्ट निकलेगा, सार्थिक उपराला तुहाडा, तुहानू सल्यूट है, धन्यवाद, मेहरबानी।